Hello everyone, welcome back to my channel. In this video, I am going to discuss English names of some occupations like halwai, kiryane wala, rati wala, etc. So without wasting time, let's begin. First is ਸੁਨਿਆਰਾ. ਸੁਨਿਆਰੇ ਨੂੰ ਆਪਾਂ ਇੰਗਲਿਸ਼ ਵਿੱਚ ਕਹਿੰਦੇ ਆ goldsmith. Next is ਹਲਵਾਈ. ਹਲਵਾਈ ਨੂੰ ਆਪਾਂ ਇੰਗਲਿਸ਼ ਵਿੱਚ ਕਹਿੰਦੇ ਆ confectioner. Next is ਕਰਿਆਨੇ ਵਾਲਾ. ਕਰਿਆਨੇ ਵਾਲੇ ਨੂੰ ਆਪਾਂ ਇੰਗਲਿਸ਼ ਵਿੱਚ ਕਹਿੰਦੇ ਆ grocer. Next, ਸਬਜ਼ੀ ਜਾਂ ਫਲ ਵੇਚਣ ਵਾਲਾ। ਪਰ ਅਗਰ ਕੋਈ ਇਨਸਾਨ ਸਬਜ਼ੀ ਜਾਂ ਫਲ ਆਪਣੀ ਦੁਕਾਨ ਲਗਾ ਕੇ ਵੇਚਦਾ ਹੈ, ਦੁਕਾਨ ਵਿੱਚ ਵੇਚਦਾ ਹੈ, then ਆਪਾਂ ਉਸ ਨੂੰ ਕਵਾਂਗੇ greengrocer. ਨੈਕਸਟ ਰੇੜੀ ਵਾਲਾ। ਜੇਕਰ ਅਗਰ ਕੋਈ ਇਨਸਾਨ ਰੇੜੀ ਤੇ ਜਿਵੇਂ ਸਟਾਲ ਤੇ ਕੋਈ ਚੀਜ਼ ਵੇਚ ਰਿਹਾ, ਆਪਣੀ ਕੋਈ ਵੀ ਪ੍ਰੋਡਕਟ ਵੇਚ ਰਿਹਾ, then ਆਪਾਂ ਉਹਨੂੰ ਕਵਾਂਗੇ vendor. ਨੈਕਸਟ ਕੱਪੜੇ ਵੇਚਣ ਵਾਲੇ ਨੂੰ ਆਪਾਂ ਕਵਾਂਗੇ clothes merchant. ਮੋਚੀ ਨੂੰ ਆਪਾਂ ਕਵਾਂਗੇ cobbler. ਰੱਦੀ ਵਾਲੇ ਨੂੰ ਕਿਹਾ ਜਾਂਦਾ junkman ਔਰ scrap collector. I repeat, ਰੱਦੀ ਵਾਲੇ ਨੂੰ ਆਪਾਂ ਕਵਾਂਗੇ junkman ਔਰ scrap collector. ਫੇਰੀ ਵਾਲਾ। ਜਦੋਂ ਕੋਈ ਇਨਸਾਨ ਫਿਰ ਕੇ ਆਪਣੀ ਚੀਜ਼ਾਂ ਵੇਚੇ, ਜਿਵੇਂ ਬੱਸ ਵਿੱਚ ਕਈ ਵਾਰ ਕੁਝ ਚੜ੍ਹਦੇ ਆ ਲੋਕ ਆਪਣੀ ਚੀਜ਼ਾਂ ਵੇਚਣ ਲਈ, ਸੋ ਉਹਨਾਂ ਨੂੰ ਆਪਾਂ ਕਹਾਂਗੇ hawker. So practice these words during your daily conversations to sound like a native speaker. And if you like this video, then please share it with your friends and subscribe my channel. Thank you for watching and have a good day.